ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਏ ਸੀ ਆਪਾਂ ਜੋੜ ਦੇਣਾ 8 ਇੰਚੀ ਪੈਪ ਦਾ। ਇੱਥੇ ਬਣਨੀਆਂ ਹੌਦੀ ਸੀਵਰੇਜ ਵਾਲੇ ਪੈਪ ਆ ਗਏ ਨੇ, ਜੋ ਆਪਾਂ ਡਾਊਨ ਕਰਕੇ ਪੈਪ ਪਾਉਣਾ ਗਾ ਸੀਵਰੇਜ ਵਾਲੇ ਪੈਪ ਤੋਂ। ਦੇਖ ਸਕਦੇ ਹੋ ਅੱਗੇ ਸੀਵਰੇਜ ਵਾਲਾ ਪੈਪ ਆ ਉਹ ਸਾਹਮਣੇ। ਇਹ ਪੈਪ ਆਪਾਂ 8 ਇੰਚੀ ਲੈਣ ਜਾ ਰਹੀ ਸੀ, ਜੋ ਮੋਟਰ ਵਾਲੀ ਖੇਤਾਂ ਵਾਲੀ ਸਿੰਚਾਈ ਵਾਸਤੇ ਪੈਪ ਜਾ ਰਹੀ ਸੀ। ਸੋ ਆਪਾਂ ਡਾਊਨ ਕਰਕੇ ਪੈਪ ਦੇ ਨੀਚੇ ਦੀ ਪੈਪ ਪਾਉਣਾ ਗਾ, ਜੋੜ ਦੇਣਾ ਗਾ। ਸੋ ਇਹਦੀ ਆਪਾਂ ਪਟਾਈ ਕਰਾ ਲਈ ਜੀ। देख सकते हो इधर पटाई कर रही है JCB।